गौड़ी कबीर जी, नगन फिरत जाओ पाइये जोग, बनका मिर्ग मुक्त सब होग, क्या नांगे क्या बांधे चाम, जमनी चीनस आत्म राम, रहाओ मूंड मंडाए जो सिद्ध पाई, मुक्ति भेड न गईया काई, बिंद राख जो तरी है भाई, खुसरे क्यों ना परमगत पाई, कहो कबीर सुनो नर भाई, राम नाम बिन किन गत पाई, नगन फिरत जो पाई है जोग। शिव जी नंगा फिरदा पिंड ते कुछ नहीं पाउंदा, चम बन लैंदा, खल लपेट लैंदा, कोई बिल्कुल सन्यासी बिल्कुल नंगे रहिंदे ने। कहिंदे जे नंगा फिर के जोग दी प्राप्ति होवे, अपने मूल नाल जुड़िया जा सकता होवे, शब्द नाल जुड़िया जा सकता होवे, नाम दी प्राप्ति हो सकती होवे, नाम नाल जुड़िया जा सकता होवे, हुक्म नूं बुझिया जा सकता होवे, जिहड़े जंगल दे मिर्ग फिरदे ने सारे नंगे ही फिरदे ने, कोई कपड़ा नहीं पाया इन्हां दी, उह मिर्ग दी क्यों लई है मिसाल, होर क्यों लई किसे दी। बाकी सारे जानवर जगह बदल के इन्नी जिन्नी मिर्ग जगह बदलता है ना रोज, बाकी जानवर जगह नहीं बदलते। मिर्ग 15-15, 20-20 किलोमीटर चले जाते हैं, इतों दबश पै गई, कुत्ते मगर पै गए, शिकारी पै गए, 15-20 किलोमीटर इन चले गए, उधरों कोई जानवर पै गया 15-20 किलोमीटर होर गांव लंघे, कदे कदे मगर पै गए, शिकारी पै गए, 15-20 किलोमीटर इन चले गए, उधरों कोई जानवर पै गया 15-20 किलोमीटर होर गांव लंघे, कदे इधर लंघे, कदे इधर लंघे, इन्हों बेचारे कोई टिकने नहीं दिता। इस करके मिर्ग ज्यादा घूमण वाले ने बाकी जानवरों को, हाथियों नो दूजे जड़े जंगली जानवर ने, कोई जानवर तो बिल्कुल अपने एरिए रहते ने, ज्यादा दूर जाते होते ही नहीं। बनका मिर्ग मुक्त सब होग, होग क्या नांगे क्या बांधे चाम, चाहे बिल्कुल नंगे ने क्या चम बन लिया, चलो तो भी कोई गल नहीं लख, जब नहीं चीन स आत्म राम, जिन्ना चर अपना आपा नहीं चीनदा आत्म राम, आत्म प्लस राम, जिन्ना चर खोजदा नहीं। हुण इत्थे परमेश्वर की खोज की गल नहीं की, रब की खोज की गल की, कितने फिर रब कितों आ बढ़िया इन्हों का, इतों ही फर्क पै गया गुरमत का, इस मत का, सारिया मतों का इतने फर्क है। ये कबीर ने दसिया हो फर्क, ये गाना कहूगा गौड़ी दे विच, इहदे विच गौड़ी दे विच बाब नखरी है जिहड़ी, कि आत्म राम लेहो प्रवान, जिहड़ा तुहाडा अपना मूल है यही राम है असली, बस जिहड़ा जीवात्मा का मूल है राम है, राम चो ही जीवात्मा पैदा होंदी है। तो फिर जीव के दो रूप की ने, जीव के दो रूप ने फिर, या तो गुरमुख है या मनमुख है, जे तो शरीर ने जुड़िया है फिर तो मनमुख है, फिर तो कुसू है, कुसा ना जुड़िया ना शरीर ना, कुसा कहते ना घा फूस, जे तो घा फूस के शरीर वाला अपने आप में मनता फिर तो कुसू है, जिदने ने अपने आप नूं जोश रूप मन लिया मन तू जोश रूप है उदने लभू है लभी है। आ गल उथे यार मैण वाली है जिहड़ी उहदे च लिखी हुई है 10 ग्रंथ दे विच आहे, इहदे ही दो रूप ने कल्ले दे है, इको ही पैदा इको होया, दो नहीं पैदा होया सीता दे लड़के, इको ही पैदा होया उथे, दो कित्थे ने, दुआ तो उन्हें पैदा किया, पैदा कानू किया, दुआ तो रूप ये अंदरों अपने आप पैदा होया मन्ने इन्हें, सीधा बुद्धि है इन्हें अपने आप मन्या है भी मैं तो शरीर हाँ, पैदा की होया सी, पैदा लहू होया सी, बन गया कुछ, पैदा तो लहू ही होया लिखा होया उत्थे, पैदा उही होया अड उही होया दुआपर च,
ਪਰ ਜਾ ਪੈਦਾ ਹੋ ਗਿਆ ਹਲੇ ਵਿਛੁੜਕੀ ਲੱਗੀ ਤ੍ਰਿਸ਼ਨਾ ਸਰੀਰ ਕਰਕੇ ਹੁਣ ਆਪਣੇ ਆਪ ਨੂੰ ਸਰੀਰ ਬਣਦਾ ਕਸੂ ਬਣਦਾ ਗਲਤਾ ਇਹ ਆ ਗਲਤਾ ਉਹ ਵੀ ਬ੍ਰਹਮ ਗਿਆਨ ਦੀ ਆ ਰਮਾਇਣ ਦੀ ਵੀ ਪਰ ਬੁੱਝੇ ਕੌਣ ਸਮਝੇ ਕੌਣ ਗੱਲ ਸੀ ਬੁੱਝਣ ਵਾਲੀ ਨਾ ਤਾਂ ਉਹਨਾਂ ਨੇ ਪਤੰਦਰਾਂ ਨੇ ਬੁੱਝੀ ਆ ਹਿੰਦੂਆਂ ਨੇ ਉਹ ਵਿਝਾ ਰਹੇ ਨੇ ਸਮਝਾ ਰਹੇ ਨੇ ਉਹਨਾਂ ਨੇ ਭੱਬੜ ਭੂਸੇ 'ਚ ਪਾਇਆ ਤੇ ਸਾਡੇ ਵਾਲੇ ਵੀ ਭੱਬੜ ਭੂਸੇ 'ਚ ਪੈ ਗਏ ਜੇ ਬਹਿ ਕੇ ਵਿਚਾਰਦੇ ਤਾਂ ਗੱਲ ਤਾਂ ਬਹੁਤੀ ਦੂਰ ਨਹੀਂ ਹੈ ਇਸ ਗੱਲ 'ਤੇ ਏਕਤਾ ਹੋ ਸਕਦੀ ਹੈ ਤਾਂ ਲਿਖਿਆ ਦਸਮ ਗ੍ਰੰਥ ਏਕਤਾ ਕਰਾ ਰਿਹਾ ਇਹ ਪਾੜ ਰਿਹਾ ਪਹਿਲੋ ਆਦਿ ਗੁਰੂ ਗ੍ਰੰਥ ਸਾਹਿਬ ਪਾੜ ਰਿਹਾ ਅਸਲ ਦੇ ਵਿੱਚ ਬਾਕੀ ਮਤਾਂ ਨੂੰ ਵੱਖਰਾ ਦੇਖੋ ਨਾ ਇੱਥੇ ਵੱਖਰੀ ਗੱਲ ਲਿਖਤੀ ਨਾ ਇਹ ਤਾਂ ਗੁਰਮੁਖਾਂ ਨੂੰ ਔਰ ਮਨਮੁਖਾਂ ਨੂੰ ਅੱਡੋ ਅੱਡ ਕਰ ਰਿਹਾ ਦਸ ਗ੍ਰੰਥ ਲਿਆ ਕੇ ਫਿਰ ਇਕੱਠਾ ਕਰ ਰਿਹਾ ਵੀ ਨਹੀਂ ਇਹਨਾਂ ਨੂੰ ਠੀਕ ਤਰੀਕੇ ਨਾਲ ਸਮਝ ਲਓ ਸ਼ਿਵ ਨੂੰ ਠੀਕ ਤਰੀਕੇ ਨਾਲ ਸਮਝ ਲਓ ਚੰਡੀ ਨੂੰ ਠੀਕ ਤਰੀਕੇ ਨਾਲ ਸਮਝ ਲਓ ਇੱਕੋ ਹੀ ਗੱਲ ਹੈ ਨਿਰਾਕਾਰੀ ਉਹ ਗੱਲ ਹੈ ਕਹੀ ਇੱਥੇ ਵੀ ਹੋਈ ਹੈ ਵੀ ਨਿਰਾਕਾਰੀ ਉਹ ਗੱਲ ਹੈ ਇੱਥੇ ਜਿੰਨਾ ਕੀਤਾ ਹੋਇਆ ਪਖੰਡਵਾਦ 'ਤੇ ਇੱਥੇ ਤਾਂ ਉਹਨਾਂ ਨੂੰ ਇੱਥੇ ਤਾਂ ਸਮਾਂ ਹੋਰ ਕਿਆ ਹੈ ਸਕਲ ਮਤਾਂਤ ਕੇਵਲ ਹਰਨਾਮ ਜਾਂ ਹਰਨਾਮ ਪੈਦਾ ਹੁੰਦਾ ਸਾਰੀਆਂ ਮਤਾਂ ਦਾ ਅੰਤ ਕਰ ਦਿੰਦਾ ਨਾਸ ਕਰ ਦਿੰਦਾ ਅਸਲ 'ਚ ਮਤਾਂ ਦਾ ਨਾਸ ਨਹੀਂ ਮਤਾਂ 'ਚ ਸੁਧਾਰ ਕਰ ਦਿੰਦਾ ਉੱਥੇ ਚੰਡੀ ਦਿਖਾਈ ਹੈ ਸੁਧਾਰ ਕਰਦੀ ਇੱਧਰ ਰਾਕਸ਼ਸ ਨੇ ਇੱਧਰ ਦੇਵਤੇ ਨੇ ਦੋਹਾਂ ਨੂੰ ਸਮਝਾ ਰਹੀ ਹੈ ਸਮਝਾ ਕੇ ਏਕਤਾ ਹੋ ਰਹੀ ਹੈ ਰਾਕਸ਼ਸ ਮੰਨ ਕੇ ਰਾਜ ਫਿਰ ਇੱਕ ਥਾਂ ਕਰ ਰਹੇ ਨੇ ਉੱਥੇ ਏਕਤਾ ਹੋ ਰਹੀ ਹੈ ਉੱਥੇ ਮੂਰਖ ਕੀ ਸਮਝਣ ਵੀ ਗੱਲ ਕੀ ਹੈ ਮੂਰਖ ਕੀ ਸਮਝਣ ਜਦੋਂ ਗੁਰਮਤ ਪ੍ਰਗਟ ਹੁੰਦੀ ਹੈ ਸੰਸਾਰ ਦੀ ਏਕਤਾ ਹੋ ਜਾਂਦੀ ਹੈ ਜਿੱਦਣ ਗੁਰਮਤ ਪ੍ਰਗਟ ਹੋਣੀ ਹੈ ਏਕਤਾ ਕੀ ਹੋਣੀ ਹੈ ਜਿਹੜੇ ਵਿਰੋਧ ਕਰਦੇ ਨੇ ਬਹਿ ਜਾਓ ਆ ਕੇ ਭਾਈ ਬੈਠੋ ਆ ਕੇ ਪਬਲਿਕ ਦੇ ਵਿੱਚ ਵਿਚਾਰੋ ਜੇ ਤੁਸੀਂ ਠੀਕ ਹੋ ਤੁਹਾਡੀ ਮਗਰ ਲੱਗ ਜਾਂਦੇ ਆ ਉਹਨਾਂ ਕੋਈ ਰਸਤਾ ਹੀ ਨਹੀਂ ਬਗੈਰ ਮੰਨਣ ਦੇ ਗੁਰਮਤ ਨੂੰ ਬਸ਼ਰਤੇ ਕਿ ਗੁਰਮਤ ਦੀ ਸਮਝ ਹੋਵੇ ਰਸਤਾ ਕੋਈ ਨਹੀਂ ਬੈਠਦਾ ਕਿਸੇ ਕੋਲ ਇੱਥੇ ਝੂਠਾ ਜਾਂ ਫਿਰ ਪਬਲਿਕ ਉਹਦੇ ਖਿਲਾਫ ਹੋਜੂ ਜਿਹੜੇ ਲੋਕ ਨਹੀਂ ਮੰਨਣਗੇ ਉਹਨਾਂ ਦੇ ਸਾਥੀ ਛੱਡ ਜਾਣਗੇ ਉਹਨਾਂ ਨੂੰ ਵੀ ਇਹ ਤਾਂ ਸਾਨੂੰ ਰਵਾਉਣ ਵਾਲੇ ਨੇ ਫਿਰ ਉਹ ਐਵੇਂ ਵੀ ਝਗੜਾ ਹੀ ਕਰਾਉਣ ਵਾਲੇ ਨੇ ਦੁਨੀਆਂ ਰਹਿਣਾ ਚਾਹੁੰਦੀ ਆ ਮਨ ਸ਼ਾਂਤੀ ਨਾਲ ਰਾਹ ਕੋਈ ਨਹੀਂ ਲੱਭ ਰਿਹਾ ਦੁਨੀਆਂ UN ਵੀ ਸਮਝਦੀ ਹੁਣ ਇਸ ਗੱਲ ਨੂੰ ਜਿੰਨਾ ਚਿਰ ਧਰਮ ਇੱਕ ਨਾ ਹੋਇਆ ਬਚਾਓ ਹੈ ਨਹੀਂ ਤਰੀਕਾ ਉਹੀ ਆ ਚੰਡੀ ਚਰਿੱਤਰ ਵਾਲਾ ਨਾ ਚੰਡੀ ਦੀ ਵਾਰ ਵਾਲਾ ਹੋਰ ਕੋਈ ਤਰੀਕਾ ਹੈ ਨਹੀਂ ਹੋਰ ਕੋਈ ਤਰੀਕਾ ਨਹੀਂ ਹੈ ਇਹੀ ਤਰੀਕਾ ਸਾਰਿਆਂ ਨੂੰ ਇੱਕ ਪਲੇਟਫਾਰਮ 'ਤੇ ਲਿਆ ਕੇ ਧਰਮ ਚਰਚਾ ਕਰਕੇ ਮਨਾਇਆ ਜਾਵੇ ਆ ਜਿਹੜੇ ਪਖੰਡਵਾਦ 'ਤੇ ਨੂੰ ਗੈਰ ਕਾਨੂੰਨੀ ਬਣਾ ਦਿੱਤਾ ਜਾਵੇ ਪਖੰਡਵਾਦ ਦੇ ਖਿਲਾਫ ਕਾਨੂੰਨ ਬਣਾ ਦਿੱਤੇ ਜਾਣ ਧਰਮ ਜਿਹੜਾ ਫਰੋਡ ਹੈ ਧਰਮ ਦੇ ਨਾਂ 'ਤੇ ਫਰੋਡ ਕਰਨਾ ਗੈਰ ਕਾਨੂੰਨੀ ਬਣਾ ਦਿੱਤਾ ਜਾਵੇ ਅਪਰਾਧਕ ਮਾਮਲੇ ਦਰਜ ਹੋਣ ਇਹਨਾਂ ਲੋਕਾਂ 'ਤੇ ਜਿਹੜਾ ਕੋਈ ਕਹਿੰਦਾ ਮੈਂ ਤਿਕੜਾ ਰੁਪਈਆ ਕਰ ਦੂੰਗਾ ਉਹਨੂੰ ਕਹਿ ਕਰਕੇ ਦਿਖਾ ਨਹੀਂ ਚੱਲ ਜੇਲ੍ਹ 'ਚ ਕਰ ਪਹਿਲਾਂ ਮੈਂ ਸ਼ੁਰੂ ਦੇ ਵਿੱਚ CID ਹੋਵੇ ਸਰਕਾਰ ਫੜ ਲਵੇ ਜਾਂ ਪਤਾ ਲੱਗੇ ਉਹ ਕਹਿੰਦੇ ਆ ਜਾ ਭਾਈ ਲੈ ਸਾਡਾ ਖਜ਼ਾਨਾ ਕਰ ਦੇ ਅਸੀਂ ਕਾਹਨੂੰ ਲੋਨ ਲੈਣੇ ਬਾਹਰੋਂ ਜੋ ਲੋਨ ਲਵਾਂਗੇ ਸਰਕਾਰੀ ਹੈ ਜਿਹੜਾ ਪਿਆ ਸੋਨਾ ਇਹਨੂੰ ਕਰਦੇ ਚੌਗਣਾ ਜਾਂ ਦੁੱਗਣਾ ਤਿੱਗਣਾ ਅੱਜ ਕਰਦੇ ਮਹੀਨੇ ਬਾਅਦ ਫਿਰ ਤਿੱਗਣਾ ਕਰਦੀ ਆਪੇ ਹੱਥਗੜੇ ਕਰ ਦੂਗਾ ਸਰਕਾਰ ਨੂੰ ਵੀ ਪਤਾ ਹੁੰਦਾ ਪੁਲਿਸ ਨੂੰ ਵੀ ਪਤਾ ਹੁੰਦਾ ਕਿਉਂ ਉਹ ਉਹਨਾਂ ਨੂੰ ਗੱਠ ਕੇ ਰੱਖਦੇ ਨੇ ਸਾਰਿਆਂ ਨੂੰ ਸਾਰਿਆਂ ਦੀ ਮਿਲੀ ਭੁਗਤ ਬਣਾ ਇਹੋ ਜਿਹੇ ਵੱਡੇ ਵੱਡੇ ਫਰੋਡ ਨਹੀਂ ਹੋ ਸਕਦੇ ਨਾ ਸਰਕਾਰ ਦੀ ਮਿਲੀ ਭੁਗਤ ਬਿਨਾਂ ਸਿਆਸੀ ਬੰਦਿਆਂ ਦੀ ਮਿਲੀ ਭੁਗਤ ਦੇ ਬਿਨਾਂ ਜਾਂ ਪੁਲਿਸ ਦੀ ਮਿਲੀ ਭੁਗਤ ਬਿਨਾਂ ਇਹ ਫਰੋਡ ਨਹੀਂ ਹੋ ਸਕਦੇ ਸਭ ਸਰਕਾਰ ਨੂੰ ਪਤਾ ਹੁੰਦਾ ਹੋਰ ਇੰਨੀਆਂ ਗੱਲਾਂ ਦਾ ਪਤਾ ਐਡੇ ਐਡੇ ਫਰੋਡਾਂ ਦਾ ਪਤਾ ਨਹੀਂ ਲੱਗਦਾ ਸਰਕਾਰ ਨੂੰ ਬਾਅਦ 'ਚ ਪਤਾ ਲੱਗਦਾ ਸਭ ਪਤਾ ਹੁੰਦਾ ਇਹ ਸਰਕਾਰ ਦੇ ਵਿੱਚ ਜਿਹੜੇ ਬੰਦੇ ਨੇ ਸਾਰੇ ਹੀ ਬੰਦਿਆਂ 'ਚ ਕਮਜ਼ੋਰੀਆਂ ਨੇ ਮਾਇਆਧਾਰੀ ਹਾਂਜੀ ਜਬ ਨਹੀਂ ਚੀਨ ਸਾਧ ਤਮ ਰਾਮ
ਜਿੰਨਾ ਚਿਰ ਆਤਮ ਰਾਮ ਨਹੀਂ ਖੋਜਦਾ, ਜਿੰਨਾ ਚਿਰ ਸਰੀਰ ਦੇ ਵਿੱਚੋਂ ਆਪਣਾ ਆਪਾ ਨਹੀਂ ਖੋਜਦਾ, ਇਹ ਤਨ ਵਿੱਚੋਂ ਮਨ ਨਹੀਂ ਖੋਜਦਾ, ਤਨ ਵਿੱਚ ਤਾਂ ਇਹ ਆਪਣਾ ਆਪਾ ਹੈ ਇਹਦਾ, ਔਰ ਇਹਦੇ ਵਿੱਚ ਫਿਰ ਉਹ ਹੈ ਜਿਹਨੂੰ ਰਾਮ ਹੈ। ਤਨ ਵਿੱਚ ਤਾਂ ਆਤਮ ਹੈ, ਆਤਮ ਦੇ ਵਿੱਚ ਰਾਮ ਹੈ। ਅੱਛਾ ਆਤਮ ਕੀ ਹੈ? ਆਤਮ ਰਾਮ ਦੀ ਰੋਸ਼ਨੀ ਹੈ, ਰਾਮ ਤੋਂ ਪੈਦਾ ਹੋਈ ਰੋਸ਼ਨੀ ਹੈ ਆਤਮ, ਆਤਮ ਕੁਛ ਵੀ ਨਹੀਂ। ਫਿਰ ਸਰੀਰ 'ਚ ਕੀ ਹੈ? ਰੋਸ਼ਨੀ, ਰੋਸ਼ਨੀ ਖੋਜ ਲਈ, ਅੱਡ ਆ ਗਈ, ਆਪਣਾ ਆਪਾ ਖੋਜਿਆ ਰੋਸ਼ਨੀ ਨੇ। ਜਦ ਵਿੱਚ ਖੋਜਿਆ ਰਾਮ, ਦੇਖਿਆ ਤਾਂ ਰਾਮ ਤੋਂ ਹੀ ਪੈਦਾ ਹੋਈ ਰੋਸ਼ਨੀ ਤੀ ਉਹ ਤਾਂ, ਫਿਰ ਕਹਿੰਦਾ ਆਤਮ ਕੀ ਰਹਿ ਗਿਆ? ਆਤਮ ਕੁਛ ਵੀ ਨਹੀਂ, ਰਾਮ ਏ ਰਾਮ ਰਹਿ ਗਿਆ। ਫਿਰ ਆਤਮ ਖਤਮ ਹੋ ਗਿਆ, ਰਾਮ ਏ ਰਾਮ ਬਚ ਗਿਆ, ਆਤਮ ਵੀ ਖਤਮ ਹੋ ਗਿਆ, ਬਚਿਆ ਕੀ? ਰਾਮ। ਮੈਂ ਨਹੀਂ ਕਛਾਉਂ ਨਹੀਂ, ਮੈਂ ਤਾਂ ਹੀ ਨਹੀਂ ਕੁਛ, ਪਰ ਕੋਈ ਵੀ ਰੋਸ਼ਨੀ ਜਿਹੜੀ ਪੈਦਾ ਹੁੰਦੀ ਹੈ ਉਹਦੇ ਵਿੱਚ ਰੋਸ਼ਨੀ ਪੈਦਾ ਕਰਨ ਵਾਲੀ ਵਸਤੂ ਹੁੰਦੀ ਹੈ, ਕਿਸੇ ਵੀ ਰੋਸ਼ਨੀ ਦੇ ਅੰਦਰ ਹੀ ਰੋਸ਼ਨੀ ਪੈਦਾ ਕਰਨ ਵਾਲੀ ਚੀਜ਼ ਹੁੰਦੀ ਹੈ। ਰੋਸ਼ਨੀ ਤੋਂ ਬਾਹਰ ਕਿਵੇਂ ਪੈਦਾ ਹੋਜੂ? ਰੋਸ਼ਨੀ ਕਿਤੇ ਹੋਰ ਹੋਵੇ, ਰੋਸ਼ਨੀ ਪੈਦਾ ਕਰਨ ਵਾਲੀ ਕਿਤੇ ਚੀਜ਼ ਹੋਰ ਹੋਵੇ, ਉਹਦੇ ਵਿੱਚ ਹੀ ਹੁੰਦੀ ਹੈ, ਉੱਥੇ ਹੀ ਆਉਂਦੀ ਹੁੰਦੀ ਹੈ ਰੋਸ਼ਨੀ, ਰੋਸ਼ਨੀ ਉੱਥੇ ਹੀ ਆਉਂਦੀ ਹੁੰਦੀ ਹੈ। ਜੇ ਉਹ ਕਿਰਨ ਦੇ ਪਿੱਛੇ ਪਿੱਛੇ ਚਲੇ ਜਾਈਏ ਨਾ ਬੈਕ, ਉੱਥੇ ਹੀ ਪਹੁੰਚ ਜਾਈਦਾ, ਕਿਰਨ ਨਾਲ ਜੁੜ ਕੇ ਪਿੱਛੇ ਨੂੰ ਮੁੜ ਜਾਈਏ ਤਾਂ ਉੱਥੇ ਹੀ ਪਹੁੰਚ ਜਾਈਦਾ। ਜਿਵੇਂ ਸੂਹੇ 'ਚ ਪਾਣੀ ਆ ਰਿਹਾ, ਜੇ ਖਾਲੇ ਖਾਲੇ ਤੁਰ ਪਈਏ ਸੂਹੇ 'ਤੇ ਪਹੁੰਚ ਜਾਈਦਾ, ਕੱਸੀ 'ਤੇ ਪਹੁੰਚ ਜਾਵਾਂਗੇ, ਕੱਸੀ 'ਤੇ ਪਿੱਛੇ ਪਿੱਛੇ ਚਲੇ ਜਾਈਏ ਵੱਡੇ ਰਾਜਬਾਹੇ 'ਤੇ ਪਹੁੰਚ ਜਾਵਾਂਗੇ, ਉਹਦੇ ਕਹਾਂ ਪਿੱਛੇ ਨੂੰ ਮੁੜ ਜਾਈਏ ਤਾਂ ਉਹ ਤੋਂ ਵੱਡੇ 'ਤੇ ਪਹੁੰਚ ਜਾਵਾਂਗੇ, ਆਖਰ ਨਹਿਰ 'ਤੇ ਪਹੁੰਚ ਜਾਵਾਂਗੇ, ਆਖਰ ਦਰਿਆ 'ਤੇ ਪਹੁੰਚ ਜਾਵਾਂਗੇ, ਜਿੱਥੋਂ ਪਾਣੀ ਚੱਲੇ ਉੱਥੇ ਹੀ ਪਹੁੰਚ, ਪਰ ਬੈਕ ਨੂੰ ਜਾਣਾ ਪਊਗਾ। ਪਹਿਲਾਂ ਮਨ ਨੂੰ ਖੋਜ ਲਓ, ਫਿਰ ਆਪੇ ਜਿੱਥੋਂ ਪੈਦਾ ਹੋਇਆ ਖੋਜਿਆ ਜਾਊਗਾ, ਜਿੱਥੋਂ ਇਹ ਆਇਆ ਆਪੇ ਖੋਜਿਆ ਜਾਊਗਾ, ਪਹਿਲਾਂ ਇਹਨੂੰ ਤਾਂ ਖੋਜੋ। ਰਹਾਓ ਮੁੰਡ ਮੰਡਾਏ ਜੋ ਸਿੱਧ ਪਾਈ, ਮੁਕਤੀ ਭੇਡ ਨਾ ਗਈ ਆ ਖਾਈ। ਹੁਣ ਇੱਕ ਜੋਗੀ ਹੋਰ ਨੇ, ਉਹ ਸਿਰ ਮਨਾਉਂਦੇ ਨੇ, ਨੰਗੇ ਨਹੀਂ ਰਹਿੰਦੇ, ਔਗੜ ਨੇ। ਮੁੰਡ ਮੰਡਾਏ ਜੇ ਸਿੱਧ ਪਾਈ, ਮੁਕਤੀ ਭੇਡ ਨਾ ਗਈ ਆ, ਸਿਰ ਮਨਾਏ ਤੇ ਸਿੱਧੀ ਮਿਲਦੀ ਹੋਵੇ ਤਾਂ ਭੇਡ ਨੂੰ ਤਾਂ ਮੁੰਨ ਕੇ ਬਥੇਰੇ ਰੱਖਦੇ ਨੇ। ਇਹ ਗੱਲ ਭੇਡ ਦੀ ਇਹੀ ਤਾਂ ਸੰਭਾਸ਼ਣ ਨੇ ਲਿਖੀ ਹੈ, ਮਿਰਗ ਵਾਲੀ ਗੱਲ ਵੀ ਤਾਂ ਸੰਭਾਸ਼ਣ ਨੇ ਲਿਖੀ ਹੈ, ਇਹ ਦੋਏ ਗੱਲਾਂ ਦਾ ਸੰਭਾਸ਼ਣ ਉਹਦੇ ਵਿੱਚ ਲਿਖੀ ਹੋਈਆਂ ਨੇ, ਜਿਹੜਾ ਅਕਾਲ ਉਸਤ ਦੇ ਵਿੱਚ ਕਈ ਜਗ੍ਹਾ ਲਿਖੀ ਹੋਈਆਂ ਨੇ। ਭੇਡ ਵਾਲੀ ਗੱਲ ਵੀ ਉੱਥੇ ਲਿਖੀ ਹੈ, ਮਿਰਗ ਵਾਲੀ ਵੀ ਗੱਲ ਉੱਥੇ ਲਿਖੀ ਹੈ। ਬਿੰਦ ਰਾਖ ਜੋ ਤਰੀਏ ਭਾਈ, ਆ ਵੀ ਲਿਖੀ ਹੋਈ ਹੈ, ਖੁਸਰੇ ਕਿਉਂ ਨਾ ਪਰਮਗਤ ਪਾਈ, ਇਹ ਵੀ ਤਾਂ ਸੰਭਾਸ਼ਣ ਉੱਥੇ ਲਿਖੀ ਹੈ ਅਕਾਲ ਉਸਤ ਦੇ ਵਿੱਚ। ਬਿੰਦ ਰਾਖ ਜੇ ਤਰੀਏ ਭਾਈ, ਖੁਸਰੇ ਕਿਉਂ ਨਾ ਪਰਮਗਤ ਪਾਈ, ਜਿਹੜੇ ਜਤੀ ਨੇ, ਜਤੀ ਸਦਾਏ, ਗੁਰੂ ਨਾਨਕ ਨੇ ਕਿਹਾ ਜਤੀ ਸਦਾਏ ਜੁਗਤ ਨਾ ਜਾਣੇ, ਛੱਡ ਬਹਿਣ ਕਾਰੋਬਾਰ। ਯਤ ਕੀ ਹੈ? ਯਤ ਦਾ ਮਤਲਬ ਹੁੰਦਾ ਯਤਨ ਕਰਨਾ, ਫਸ ਗਿਆ ਮਾਇਆ ਵਿੱਚ ਨਿਕਲਣ ਦਾ ਯਤਨ ਕਰਨ ਨੂੰ ਯਤ ਕਹਿੰਦੇ ਨੇ, ਉਹਦਾ ਅਰਥ ਹੋਰ ਬਣਾ ਲਿਆ। ਛੁੱਟਣ ਦੀ ਵਿਧੀ ਜਾਣਦੇ ਨੀ ਜਦੀ ਆਪਣੇ ਆਪ ਨੂੰ ਕਹੀ ਜਾਂਦੇ ਨੇ, ਉਹ ਛੁੱਟਣ ਦੀ ਵਿਧੀ ਨੂੰ ਸਮਝਣਾ, ਛੁੱਟਣ ਦੀ ਵਿਧੀ ਸੰਸਾਰ ਚੋਂ ਨਿਕਲਣ ਦੀ ਵਿਧੀ ਨੂੰ ਜਾਣਨ ਦੀ ਕੋਸ਼ਿਸ਼ ਕਰਨਾ, ਇਹਨੂੰ ਜਤੀ ਕਹਿੰਦੇ ਨੇ। ਯਤਨ ਕਰਨਾ, ਫਸੇ ਹੋਏ ਆ ਕਿਤੇ ਗਿਰ ਗਏ ਟੋਏ ਦੇ ਵਿੱਚ, ਨਿਕਲਣ ਦੇ ਯਤਨ ਕਰ ਰਹੇ ਹਨ, ਜਿਹੜੇ ਯਤਨ 'ਚ ਲੱਗਿਆ ਹੋਇਆ ਨਿਕਲਣ ਦੇ ਜਤੀ ਆ। ਜਤੀ ਸਦਾਏ ਜੁਗਤ ਨੂੰ ਜਾਣ, ਛੱਡ ਬਹਿ ਘਰ ਬਾਰ, ਘਰ ਬਾਰ ਹੀ ਛੱਡ ਕੇ ਬਹਿ ਗਏ। ਹਾਂ, ਇਹ ਅਨੈਚੁਰਲ ਗੱਲ ਕਰ ਲਈ ਸਮਾਂ ਉਹਨਾਂ ਨੇ, ਸੰਸਾਰ ਪੈਦਾ ਕਿਵੇਂ ਹੋਊਗਾ ਜੇ ਸਾਰੇ ਹੀ ਯਤੀ ਹੋ ਜਾਣ, ਇਹ ਤਾਂ ਕੁਦਰਤ ਤੋਂ ਖਿਲਾਫ ਹੈ ਗੱਲ ਸਾਰੀ, ਇਹ ਤਾਂ ਹੁਕਮ ਦੇ ਖਿਲਾਫ ਹੈ। ਇਹ ਜਿਹੜਾ ਲੋਕ ਨੇ ਜਿਵੇਂ ਬੈਠੀਆਂ ਨੇ ਨਾ ਜਿਹੜੇ ਬ੍ਰਹਮ ਕੁਮਾਰੀਆਂ,
ਉਹਦਾ ਹੁਕਮ ਤੋਂ ਵਿਰੁੱਧ ਨੇ ਸਾਰਾ ਕਾਨੂੰਨ, ਉਹ ਤਾਂ ਪਰਮੇਸ਼ਰ ਤੋਂ ਵਿਰੁੱਧ, ਉਹਨਾਂ ਦਾ ਸਾਰਾ ਪ੍ਰੋਗਰਾਮ ਹੈ ਪਰਮੇਸ਼ਰ ਤੋਂ ਵਿਰੁੱਧ। ਇਸੇ ਕਰਕੇ ਕਹਿੰਦੇ ਸਾਰਿਆਂ 'ਚ ਪਰਮਾਤਮਾ, ਉਹਨੂੰ ਦੀਦਾ ਹੀ ਕੱਖ ਨਹੀਂ ਹੈ। ਉਹਨਾਂ ਦੇ ਬੁੱਧ ਬਿਲਕੁਲ ਹੀ ਭ੍ਰਸ਼ ਹੋਈ ਹੋਈ ਹੈ, ਬਿਲਕੁਲ ਗਿਆਨ ਹੈ ਨਹੀਂ ਉਹਨਾਂ ਨੂੰ। ਉਹਨੂੰ ਪੁੱਛਿਆ, ਜੇ ਤੁਹਾਡੇ ਮਾਂ ਪਿਓ ਹੁੰਦੇ ਤੁਹਾਡਾ ਜਨਮ ਕਿੱਥੇ ਹੋ ਜਾਂਦਾ ਜੇ ਤੁਹਾਡੇ ਵਰਗੇ ਹੁੰਦੇ? ਇਹ ਤਾਂ ਬਿਲਕੁਲ 100% ਹੀ ਪਰਮੇਸ਼ਰ ਦੀ ਰਜ਼ਾ ਤੋਂ ਹੀ ਖਿਲਾਫਤ ਹੈ, ਇਹ ਤਾਂ ਉਹਦੇ ਖਿਲਾਫ ਹੀ ਬਗਾਵਤ ਹੈ ਸਾਰੀ। ਬਾਗੀ ਬਗਾਵਤ ਪੈਦਾ ਕਰਨੀ ਹੈ ਹੁਕਮ ਦੇ ਖਿਲਾਫ, ਹੈ ਬਗਾਵਤ ਦਾ ਝੰਡਾ ਲੈ ਲਿਆ ਹੁਕਮ ਦੇ ਖਿਲਾਫ ਤੁਸੀਂ। ਇਹ ਤਾਂ ਕਰ ਰਹੇ ਹੋ ਹੁਕਮ ਦਾ ਵਿਰੋਧ, ਕਹਿ ਰਹੇ ਹੋ ਅਸੀਂ ਕਰ ਰਹੇ ਹਾਂ ਧਰਮ। ਮੂਰਖ ਉਹ ਨੇ ਜਿਹੜੇ ਤੁਹਾਨੂੰ ਧਰਮ ਮੰਨਦੇ ਨੇ, ਮੂਰਖ ਉਹ ਨੇ ਜਿਹੜੇ ਤੁਹਾਨੂੰ ਪੈਸੇ ਦੇਈ ਜਾਂਦੇ ਨੇ ਧਰਮ ਦੇ ਨਾਂ ਤੇ, ਪਾਗਲ ਉਹ ਵਿਚਾਰੇ, ਆਪ ਗਿਆਨ ਨਹੀਂ ਧਰਮ ਦਾ। ਹਾਂ ਇਹ ਦੋ ਚਾਰ ਗੱਲਾਂ ਕਹਿਣਾ ਜੀ, ਪ੍ਰੇਮ ਨਾਲ ਰਹੋ ਜੀ, ਇਹ ਕੋਈ ਧਰਮ ਹੈ? ਧਰਮ ਨਹੀਂ ਹੈ, ਇਹ ਸਮਾਜ ਸੁਧਾਰ ਹੈ। ਸਮਾਜ ਸੁਧਾਰ ਹੋਰ ਗੱਲ ਹੈ, ਧਰਮ ਹੋਰ ਗੱਲ ਹੈ। ਧਰਮ ਦਾ ਹਿੱਸਾ ਸਮਾਜ ਸੁਧਾਰ ਹੈ, ਸਮਾਜ ਸੁਧਾਰ ਦਾ ਹਿੱਸਾ ਧਰਮ ਨਹੀਂ ਹੈ। ਧਰਮ ਦਾ ਧਰਮ ਦੇ ਵਿੱਚ ਬਹੁਤ ਕੁਛ ਆ ਜਾਂਦਾ, ਧਰਮ ਦੇ ਵਿੱਚ ਤਾਂ ਸਭ ਕੁਛ ਆ ਜਾਂਦਾ। ਹੁਕਮ ਦੇ ਤਾਂ ਤਿੰਨੇ ਲੋਕ ਅੰਦਰ ਨੇ, ਜੰਮਣ ਮਰਨ ਅੰਦਰ ਹੈ ਉਹਦੇ। ਇਹ ਹੁਕਮ ਨੂੰ ਪੁੱਜਣਾ ਹੈ ਧਰਮ ਨੇ ਤਾਂ। ਸਮਾਜ ਸੁਧਾਰ ਹੈ ਕੋਈ ਮਾਮੂਲੀ ਜਿਹੀ ਗੱਲ, ਛੋਟੀ ਜਿਹੀ ਗੱਲ ਹੈ ਸਮਾਜ ਸੁਧਾਰ, ਬਹੁਤ ਵੱਡੀ ਗੱਲ ਨਹੀਂ ਹੈ। ਲੇਕਿਨ ਵਿਦਵਾਨ ਸਮਾਜ ਸੁਧਾਰ ਤੇ ਗਾਹਾਂ, ਇਹਨਾਂ ਕੋਲ ਅਕਲ ਨਹੀਂ ਹੁੰਦੀ। ਜਿੰਨੀ ਕੁ ਅਕਲ ਹੈ ਭਾਂਡਾ ਇਹਨਾਂ ਕੋਲ, ਉਹਨੀ ਕੁ ਗੱਲ ਕਰਨੀ ਇਹਨਾਂ ਨੇ। ਤੇ ਬਹੁਤ ਬੜਾ ਵਿਸ਼ਾ ਧਰਮ ਦਾ, ਛੋਟਾ ਵਿਸ਼ਾ ਨਹੀਂ ਹੈ। ਸਮਾਜ ਸੁਧਾਰ ਵੀ ਹੈ, ਆਰਥਿਕ ਵਿਸ਼ਾ ਵੀ ਹੈ, ਲੋਕਾਂ ਦੇ ਮਤਲਬ ਹੈ ਜਿਹੜਾ ਰਾਜ ਕਰਨਾ, ਇਹ ਵੀ ਵਿਸ਼ਾ ਹੈ। ਕਿਵੇਂ ਕਰਨਾ, ਜ਼ੁਲਮ ਨਹੀਂ ਕਰਨਾ, ਧੱਕਾ ਨਹੀਂ ਕਰਨਾ, ਸਾਰੇ ਵਿਸ਼ੇ ਹੀ ਨੇ ਇਹਦੇ ਵਿੱਚ ਤਾਂ। ਫਿਰ ਉਹਤੋਂ ਇਲਾਵਾ ਪਰਲੋਕ ਦਾ ਸੁਧਾਰ ਕਿਵੇਂ ਕਰਨਾ, ਮੇਨ ਵਿਸ਼ਾ ਤਾਂ ਪਰਲੋਕ ਦਾ, ਇਹਦਾ ਧਰਮ ਦਾ। ਆਹ ਲੋਕ ਦਾ ਤਾਂ ਸਿਰਫ ਛੋਟਾ ਵਿਸ਼ਾ, ਇਹ ਸੰਸਾਰ ਦਾ ਵਿਸ਼ਾ ਲੋਕਾਂ 'ਚ ਠੀਕ ਠਾਕ ਰਹਿਣਾ, ਸਾਰਿਆਂ ਦੇ ਕੰਮ ਆਉਣਾ, ਸਾਰਿਆਂ ਦਾ ਭਲਾ ਸੋਚਣਾ, ਬੁਰੇ ਦਾ ਵੀ ਭਲਾ ਕਰਨਾ, ਇਹ ਤਾਂ ਇੱਕ ਉਹਦੇ ਸੁਭਾਅ ਦਾ ਹਿੱਸਾ ਹੈ, ਗੁਰਮੁਖ ਦੇ ਸੁਭਾਅ ਦਾ ਹਿੱਸਾ ਹੈ। ਉਹ ਅਸਲ ਤਿਆਰ ਕਰਤਾ ਉਹਦਾ ਪ੍ਰਲੋਕ ਹੈ ਧਰਮ ਦਾ, ਸਮਾਜ ਸੁਧਾਰ ਦਾ ਕਿੱਥੇ ਵਿਸ਼ਾ ਪ੍ਰਲੋਕ? ਸਮਾਜ ਸੁਧਾਰ ਵਾਲੇ ਦਾ ਵਿਸ਼ਾ ਕਿੱਥੇ ਪ੍ਰਲੋਕ? ਸਮਾਜ ਸੁਧਾਰਕ ਆਦਮੀ ਧਰਮ ਦੇ ਵਿਰੋਧੀ ਹੁੰਦੇ ਨੇ, ਧਰਮ ਵਿਰੋਧੀ ਹੁੰਦੇ ਨੇ, ਕਹਿੰਦੇ ਹੁੰਦੇ ਅਸੀਂ ਧਰਮ, ਜਿਹੜਾ ਮਾਇਆ ਨਾਲ ਜੋੜ ਕੇ ਹੀ ਰੱਖ ਰਿਹਾ ਹੈ, ਪ੍ਰਲੋਕ ਦਾ ਵਿਰੋਧੀ ਹੈ, ਪ੍ਰਲੋਕ ਸੰਭਾਲ ਨਹੀਂ ਦਿੰਦਾ ਉਹ, ਪ੍ਰਲੋਕ ਦੀ ਗੱਲ ਤਿਆਗੀ ਫਿਰਦਾ। ਉਹ ਤਾਂ ਭਰਮ ਭੁਲਾਉਣੇ ਵਾਲੀ ਗੱਲ ਹੈ। ਜਿਹੜੇ ਕੰਮ ਆਇਆ ਸੰਸਾਰ ਦੇ ਵਿੱਚ ਆਦਮੀ, ਉਹ ਕੰਮ ਉਹਦੇ ਯਾਦ ਹੀ ਨਹੀਂ ਆਉਣ ਦਿੰਦਾ ਸਮਾਜ ਸੁਧਾਰਕ ਆਦਮੀ, ਉਹਦੀ ਤਾਂ ਗੱਲੇ ਨਹੀਂ ਕਰਦਾ, ਉਹਦੀ ਗੱਲ ਨਾ ਕਰਨੀ ਵੀ ਅਪਰਾਧ ਹੈ। ਉਸ ਵਿਸ਼ੇ ਨੂੰ ਤਿਆਗ ਦੇਣਾ ਵੀ ਅਪਰਾਧ ਹੈ, ਉਹਦੀ ਮਤਮਾਰੀ ਹੋਈ ਹੈ। ਫਿਰ ਸਮਾਜ ਸੁਧਾਰ ਵਿਸ਼ਾ ਹੁੰਦਾ ਸਰਕਾਰ ਦਾ, ਰਾਜੇ ਦਾ ਵਿਸ਼ਾ ਹੋ ਸਕਦਾ, ਦੇਵਤਿਆਂ ਦਾ ਵਿਸ਼ਾ ਹੋ ਸਕਦਾ, ਵਿਸ਼ਨੂੰ ਦਾ ਵਿਸ਼ਾ ਹੋ ਸਕਦਾ, ਸ਼ਿਵਜੀ ਦਾ ਵਿਸ਼ਾ ਨਹੀਂ ਹੈ ਸਮਾਜ ਸੁਧਾਰ। ਇੱਥੇ ਫਰਕ ਹੈ, ਸਮਾਜ ਸੁਧਾਰ ਸ਼ਿਵਜੀ ਦਾ ਵਿਸ਼ਾ ਨਹੀਂ ਹੈ, ਉਹਨੇ ਕਿਹੜਾ ਰਾਜ ਕਰਨਾ, ਉਹਦਾ ਪ੍ਰਲੋਕ ਦਾ ਵਿਸ਼ਾ ਜ਼ਿਆਦਾ, ਸਮਾਜ ਸੁਧਾਰ ਦਾ ਵਿਸ਼ਾ ਨਹੀਂ, ਸਮਾਜ ਛੱਡੀ ਫਿਰਦਾ। ਇਸ ਕਰਕੇ ਉਹ ਵੀ ਇਨਕੰਪਲੀਟ ਹੈ, ਉਹਨੂੰ ਵੀ ਨਹੀਂ ਮੰਨਿਆ। ਉਹ ਜਤੀ ਸਦਾ ਯੁਗਤ ਨੇ ਜਾਣੇ, ਉਹਨੇ ਜੇ ਨੁਕਸਾ ਗਿਆ। ਹਾਂ, ਕਾਰੋਬਾਰ ਵੀ ਨਹੀਂ ਛੱਡਣਾ, ਸਮਾਜ ਸੁਧਾਰ ਦੇ ਵਿੱਚ ਵੀ ਰੱਖਣਾ ਇੱਕ ਪੈਰ, ਸਮਾਜ ਨਾਲ ਵੀ ਚੱਲਣਾ, ਸਮਾਜ ਸੁਧਾਰ ਵੀ ਜ਼ਰੂਰੀ ਹੈ, ਪਰ ਟਾਰਗੇਟ ਪ੍ਰਲੋਕ ਦਾ ਹੀ ਹੈ। ਲੋਕ ਸੁਖੀ ਪ੍ਰਲੋਕ ਸਾਡੇ ਦੋਵੇਂ ਵਿਸ਼ੇ ਨੇ, ਦੋਵੇਂ ਵਿਸ਼ੇ ਨੇ, ਦੋਵੇਂ ਹੱਥੀਂ ਲੱਡੂ ਨੇ।
ਵਿਸ਼ਨੂੰ ਵਾਲਿਆਂ ਨੇ ਪਰਲੋਕ ਛੱਡਤਾ, ਸ਼ਿਵਜੀ ਵਾਲੇ ਨੇ ਆਹ ਲੋਕ ਛੱਡਤਾ। ਦੋਏ ਨਹੀਂ ਰਹੇ ਦੋਹਾਂ ਕੋਲ, ਦੋਹਾਂ ਕੋਲ ਦੋਏ ਨਹੀਂ ਰਹੇ, ਦੋਏ ਦਸ਼ਾਹੀਨ ਹੋ ਗਏ। ਜਿਹੜੇ ਬ੍ਰਹਮਗਿਆਨੀ ਨੇ ਵਿਚਾਲੇ ਨੇ ਬ੍ਰਹਮਿਸ਼ੀ ਨੇ, ਉਹਨਾਂ ਨੇ ਦੋਏ ਰੱਖੇ ਨੇ, ਪੈਰਲਲ ਚੱਲੇ ਨੇ, ਦੋ ਪੈਰ ਇੱਧਰਲੇ ਨੇ ਦੋ ਇੱਧਰਲੇ ਨੇ, ਉਹਨਾਂ ਦਾ ਇੱਕ ਇੱਕ ਪੈਰ ਹੈ। ਇੱਕ ਪੈਰ ਵਾਲਾ ਦਰਖਤ ਉੱਥੇ ਰਹਿ ਜਾਂਦਾ, ਗਾਂ ਨਹੀਂ ਤੁਰ ਸਕਦਾ। ਦੋ ਪੈਰ ਵਾਲਾ ਆਦਮੀ ਹੈ, ਗਾਂ ਉਹ ਤੁਰਦਾ, ਦੋ ਪੈਰ ਨੇ ਆਦਮੀ ਦੇ ਤਾਂ ਹੀ ਗਾਂ ਤੁਰਦਾ। ਜੇ ਇੱਕੋ ਪੈਰ ਹੁੰਦਾ ਗਾਂ ਕਿਵੇਂ ਤੁਰਦਾ? ਦੋ ਪੈਰ ਵਾਲੇ ਦਾ ਗਿਆਨ ਇਹ ਕਹਾਂ ਤੁਰੂਗਾ? ਇੱਕ ਪੈਰ ਵਾਲੇ ਦਾ ਗਿਆਨ ਕਹਾਂ ਤੁਰ ਨਹੀਂ ਸਕਦਾ। ਨਾ ਜੋਗੀ ਦਾ ਗਿਆਨ ਕਹਾਂ ਤੁਰ ਰਿਹਾ? ਵਿਸ਼ਨੂੰ ਦਾ ਗਿਆਨ ਜੇ ਗਾਂ ਤੁਰੂਗਾ ਤਾਂ ਸਾਇੰਸ ਵਾਲਾ ਤੁਰੂਗਾ। ਉਹਦਾ ਵਿਨਾਸ਼ਕਾਰੀ ਵਿਕਾਸ ਔਰ ਵਿਨਾਸ਼, ਜੇ ਤਾਂ ਤੁਰੂਗਾ ਸੰਸਾਰੀ ਰਾਜੇ ਦਾ ਗਿਆਨ, ਉਹਦਾ ਹੁੰਦਾ ਵਿਕਾਸ ਔਰ ਵਿਨਾਸ਼। ਪਿੱਛੇ ਵੀ ਦੇਖ ਲਓ, ਰਿਸ਼ੀ ਮੁਨੀ ਕੀ ਕਰ ਦਿੱਤੇ? ਉਹ ਰਥ ਨਿਕਲਿਆ ਜੀ, ਉੱਥੇ ਉਹ ਨਿਕਲਿਆ, ਚੱਕਰ ਨਿਕਲਿਆ ਜੀ, ਧਨਖ ਨਿਕਲਿਆ ਜੱਗ ਚੋਂ, ਉਹ ਤੀਰ ਨਿਕਲੇ ਫਲਾਂ ਕੀ, ਮੌਤ ਦਾ ਸਮਾਨ ਨਿਕਲਿਆ। ਹੋਰ ਕੀ ਹੈ? ਉਹ ਕੀ ਸੀ? ਮੌਤ ਦਾ ਸਮਾਨ ਆਪਣੇ ਵਿਰੋਧੀ ਦੇ ਖਿਲਾਫ, ਇਹ ਵੀ ਵਿਨਾਸ਼ ਦਾ ਹੀ ਸਮਾਨ ਸੀ ਇਹਨਾਂ ਕੋਲ ਵੀ, ਹੋਰ ਕੁਛ ਨਹੀਂ ਸੀ। ਸ਼ਿਵਜੀ ਦਾ ਮਤਲਬ ਨਹੀਂ ਸੀ ਗਿਆਨ 'ਚ, ਗਿਆਨ 'ਚ ਉਹਨੇ ਸੰਸਾਰੀ ਗਿਆਨ ਤਾਂ ਨਹੀਂ ਉਹਨੇ ਵੱਲ ਗਿਆ, ਪਰ ਉਹ ਦਿਸ਼ਾਹੀਨ ਹੋ ਕੇ ਮਾਇਆ ਨਾਲ ਜੁੜ ਗਿਆ। ਜਿਹੜਾ ਉਹ ਗਿਆਨ ਸੀ ਨਾ, ਆਤਮ ਗਿਆਨ, ਆਤਮਾ ਨਾਲ ਰਿਲੇਟਡ, ਸਰੀਰ ਨਾਲ ਰਿਲੇਸ਼ਨ ਕਰਕੇ ਉੱਥੋਂ ਰੁਕ ਗਿਆ। ਇਸ ਕਰਕੇ ਜੋਗੀਆਂ ਨਾਲ ਗੱਲ ਕੀਤੀ ਹੈ ਗੁਰਬਾਣੀ ਨੇ, ਇਹਨਾਂ ਨੂੰ ਚਲਾਉਣ ਦੀ ਗਾਂ ਗੱਲ ਕੀਤੀ ਹੈ। ਕਿਆ ਨੰਗੇ ਕਿਆ ਬਾਂਧੇ ਸ਼ਾਮ ਸ਼ਾਮ, ਇਹੀ ਚੀਨ ਸਾਤਮ ਰਾਮ, ਜਮਨੀ ਚੀਨ ਸਾਤਮ ਰਾਮ। ਇਹਨਾਂ ਨੂੰ ਕਿਹਾ ਤੁਸੀਂ ਚੱਲੋ ਅੱਗੇ, ਵਿਸ਼ਨੂੰ ਜੀ ਦਾ ਗੱਲੇ ਨਹੀਂ ਹੈ, ਗੱਲੇ ਗੱਲਾਂ ਜੋਗੀਆਂ ਦੀ ਇਹਦੇ ਵਿੱਚ ਸ਼ਬਦ। ਹਾਂ, ਬਿੰਦ ਰਾਖ ਜੋ ਤਰੀਏ ਭਾਈ, ਖੁਸਰੇ ਕਿਉਂ ਨਾ ਪਰਮਗਤ ਪਾਈ। ਇਹ ਵੀ ਜੋਗੀਆਂ ਨੂੰ, ਇਹ ਵੀ ਜੋਗੀਆਂ ਨੂੰ ਗੱਲ ਹੈ, ਦੇਵਤਿਆਂ ਵਾਸਤੇ ਤਾਂ ਹੀ ਨਹੀਂ, ਸ਼ਿਵਜੀ ਵਾਲਿਆਂ ਦੀ, ਸ਼ਿਵਜੀ ਵਾਲਿਆਂ ਦੀ ਹੈ ਵੀ। ਜੇ ਬਿੰਦ ਰਾਖ ਕੇ ਤਰੀਏ ਜਤ ਕਰਕੇ, ਖੁਸਰੇ ਕਿਉਂ ਨਾ ਪਰਮਗਤ ਪਾਈ। ਇਹ ਵੀ ਛੱਡੋ, ਇਹ ਵੀ ਛੱਡ ਦੋ, ਛਡਾਇਆ ਉਹਨਾਂ ਤੇ ਕਹਿ ਕੇ। ਹਾਂਜੀ, ਕਹੋ ਕਬੀਰ ਸਰੋ ਨਰ ਭਾਈ, ਰਾਮ ਨਾਮ ਬਿਨ ਕਿਨ ਗਤ ਪਾਈ। ਬਾਕੀ ਹੁਣ ਸਾਰਿਆਂ ਨੂੰ ਕਹਿਤੀ ਗੱਲ, ਇਹ ਸਾਰਿਆਂ ਨੂੰ ਕਹਿਤੀ। ਸੁਣੋ ਨਰ ਭਾਈ, ਨਰ ਭਾਈ ਕਹਿਤਾ ਨਾ ਸਾਰੇ ਸੰਸਾਰ ਵਾਸਤੇ ਗੱਲ, ਰਾਮ ਨਾਮ ਤੇ ਬਿਨਾਂ ਗਤੀ ਕਿਹਨੇ ਪਾਈ? ਅੱਜ ਤੇ ਇੱਕ ਆਦਮੀ ਦੀ ਗੱਲ ਦੱਸੋ, ਗਤ ਪਾਈ, ਗਤ ਪਾਈ ਦਾ ਕਿਹਦਾ ਗਿਆਨ ਗਾਹਾਂ ਵਧਿਆ? ਨਹੀਂ ਇੱਥੇ ਖੜਾ ਗਿਆਨ ਗਾਹਾਂ ਉਹਦਾ ਵਧਿਆ, ਤੁਰਥਾ ਹੀ ਉਹ ਪਹੁੰਚਿਆ ਜਿਹਨੂੰ ਨਾਮ ਮਿਲਿਆ, ਜਿਹਨੇ ਆਤਮ ਗਿਆਨ ਸਮਝਿਆ। ਜੋ ਆਤਮ ਗਿਆਨੀ ਸੀ, ਆਤਮ ਦਰਸ਼ੀ ਸੀ, ਉਹਦੇ ਕੋਲ ਤੁਰਦਾ ਗਿਆਨ, ਬਾਕੀ ਕਿਸੇ ਕੋਲ ਨਹੀਂ ਹੈ।